ਸੋ ਇਹ ਵੀਡੀਓ ਜਿਹੜੀ ਹੈਗੀ ਉਹ ਰਹਿਣ ਵਾਲੀ ਹੈਗੀ ਹੈ SIN ਨੰਬਰ ਦੇ ਰਿਗਾਰਡਿੰਗ ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ ਐਂਡ ਕੀ ਉਹਦਾ ਪ੍ਰੋਸੀਜਰ ਹੁੰਦਾ ਹੈਗਾ। ਠੀਕ ਹੈ, ਮੇਨਲੀ ਵੈਨ ਐਵਰ ਯੂ ਅਪਲਾਈ ਫॉर ਅ SIN 3 ਤਰੀਕੇ ਹੁੰਦੇ ਆ ਜਿਹਦੇ ਨਾਲ ਤੁਹਾਡਾ ਜਿਹੜਾ SIN ਨੰਬਰ ਹੈਗਾ ਉਹ ਲਾਈਕ ਮਿਲ ਸਕਦਾ ਹੈਗਾ। ਠੀਕ ਹੈ, ਜਿਹੜਾ ਮੈਂ ਅਪਣਾਇਆ ਸੀਗਾ ਉਹ ਬਹੁਤ ਸਿੰਪਲ ਸੀਗਾ। ਮੈਂ ਬਸ ਗਿਆ ਅਤੇ ਉੱਥੇ ਆਪਦੇ ਸ਼ੋਅ ਕੀਤਾ ਵੀ ਹਾਂਜੀ ਮੈਂ ਆ ਗਿਆ, ਅਤੇ ਉਹਨਾਂ ਨੇ ਕਹਿਤਾ ਆ ਜਾਓ ਜੀ। ਅਤੇ ਜਿਹੜੇ ਵੀ ਲਾਈਕ ਵੀ ਲਾਈਨ ਦੇ ਵਿੱਚ ਲੱਗੇ ਹੋਏ ਸੀ ਉਹ ਕਹਿੰਦੇ ਸੀ ਯਾਰ ਪਤਾ ਨਹੀਂ ਕੀ ਇਸ ਬੰਦੇ ਕੋਲ ਕੋਈ ਸਿਫਾਰਿਸ਼ ਆ ਜਾਂ ਕਿਵੇਂ, ਅਤੇ ਇਹ ਆਇਆ ਅਤੇ ਅੰਦਰ ਚਲਾ ਗਿਆ। ਸਾਨੂੰ ਤਾਂ ਇਹਨਾਂ ਨੇ ਲਾਈਨ 'ਚ ਖੜ੍ਹਾ ਕੀਤਾ ਹੋਇਆ ਹੈਗਾ। ਸੋ ਮੋਸਟਲੀ ਲੋਕ ਕੀ ਕਰਦੇ ਹੈਗੇ, ਜੋ ਵੀ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਹੁੰਦੇ ਹੈਗੇ, ਉਹ ਪਹਿਲਾ ਤਰੀਕਾ ਅਪਣਾਉਂਦੇ ਆ ਹਾਂਜੀ ਉਹਦੇ ਡਾਕੂਮੈਂਟਸ ਲੈ ਜਾਂਦੇ ਆ ਐਂਡ ਦੈਨ ਫਿਰ ਉਹ ਲਾਈਨ 'ਚ ਲੱਗ ਜਾਂਦੇ ਆ। ਠੀਕ ਹੈ, ਪਰ ਹੁਣ ਲਾਈਕ ਜਿਵੇਂ ਮੈਂ ਵੈਨਕੂਵਰ ਆਇਆ ਹੈਗਾ ਤਾਂ ਇੱਥੇ ਲਾਈਕ ਬਾਰਿਸ਼ਾਂ ਬਹੁਤ ਪੈਂਦੀਆਂ ਨੇ। ਹੁਣ ਵੀ ਜਿਵੇਂ ਮੀਂਹ ਪੈ ਰਿਹਾ ਹੈਗਾ ਰਾਤ ਦਾ ਹੈ ਨਾ, ਤਾਂ ਕੀ ਤੁਸੀਂ ਫਿਰ ਬਾਰਿਸ਼ ਦੇ ਵਿੱਚ ਓਪਨਲੀ ਖੜ੍ਹ ਸਕਦੇ ਹੋ? ਨਾ, ਬਿਲਕੁਲ ਵੀ ਨਹੀਂ ਖੜ੍ਹ ਸਕਦੇ। ਸੋ ਮੇਨ ਤੁਸੀਂ ਫਿਰ ਕੀ ਕਰਨਾ ਹੈਗਾ, ਪਹਿਲਾ ਤਰੀਕਾ ਤਾਂ ਭੁੱਲ ਹੀ ਜਾਓ, ਬਿਲਕੁਲ ਕਦੇ ਵੀ ਤੁਸੀਂ ਪਹਿਲਾ ਤਰੀਕਾ ਨਹੀਂ ਅਪਣਾਉਣਾ। ਸੈਕਿੰਡ ਜਿਹੜਾ ਮੈਥਡ ਹੈਗਾ ਉਹ ਥੋੜ੍ਹਾ ਜਿਹਾ ਲਾਈਕ ਈਜ਼ੀ ਵੀ ਆ ਪਰ ਥੋੜ੍ਹਾ ਜ਼ਿਆਦਾ ਲੰਬਾ ਚੱਲਦਾ ਹੈਗਾ, ਅਤੇ ਉਹ ਹੈਗਾ ਤੁਸੀਂ ਵਾਇਆ ਮੇਲ ਵੀ ਕਰ ਸਕਦੇ ਹੋ। ਸੋ ਯੂ ਨੀਡ 3 ਡਾਕੂਮੈਂਟਸ। ਠੀਕ ਹੈ, 3 ਡਾਕੂਮੈਂਟ ਚਾਹੀਦੇ ਆ, ਜਿਹਦੇ 'ਚ ਫਸਟ ਜਿਹੜਾ ਹੈਗਾ ਤੁਹਾਡਾ ਸਟੱਡੀ ਪਰਮਿਟ, ਸੈਕਿੰਡ ਤੁਹਾਡਾ ਪਾਸਪੋਰਟ ਐਂਡ ਥਰਡ ਤੁਹਾਡਾ ਰੈਜ਼ੀਡੈਂਸ ਪ੍ਰੂਫ ਚਾਹੀਦਾ ਹੈਗਾ। ਉਹ ਤੁਹਾਡਾ ਬੈਂਕ ਦਾ ਵੀ ਹੋ ਸਕਦਾ, ਉਹ ਤੁਹਾਡਾ ਮੋਬਾਈਲ ਦਾ ਬਿੱਲ ਵੀ ਹੋ ਸਕਦਾ। ਸੋ ਉਹ ਤੁਸੀਂ ਆਪਦੇ ਅਕੋਰਡਿੰਗਲੀ ਦੇਖ ਲਿਓ। ਇੱਕ ਤੁਹਾਡੇ ਕੋਲ ਰੈਜ਼ੀਡੈਂਸ ਪ੍ਰੂਫ ਜਿਹੜਾ ਹੈਗਾ ਉਹ ਇੰਡੀਆ ਦਾ ਨਾਟ ਇੰਡੀਆ, ਕੈਨੇਡਾ ਦਾ ਹੋਣਾ ਚਾਹੀਦਾ। ਠੀਕ ਹੈ, ਸੋ ਇਹ 3 ਡਾਕੂਮੈਂਟ ਤੁਸੀਂ ਜਿਹੜੇ ਹੈਗੇ ਆ ਉਹ ਸਰਵਿਸ ਕੈਨੇਡਾ ਨੂੰ ਮੇਲ ਕਰ ਦੇਣੇ ਆ ਐਂਡ ਵਿਦਇਨ ਲਾਈਕ 20 ਬਿਜ਼ਨਸ ਡੇਜ਼ ਵਿੱਚ ਉਹ ਜਿਹੜਾ ਤੁਹਾਡਾ SIN ਨੰਬਰ ਹੋਏਗਾ ਤੁਹਾਨੂੰ ਮੇਲ ਕਰ ਦੇਣਗੇ। ਠੀਕ ਹੈ, ਸੋ ਉਹ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਹੁੰਦਾ ਲਾਈਕ ਨਾ SIN ਨੰਬਰ, ਪਰ ਉਹਦੇ ਵਿੱਚ ਐਂ ਆ ਵੀ ਹੁਣ 20 ਡੇਜ਼ ਤੁਸੀਂ ਕਰੋਗੇ ਕੀ, ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈਗੀ ਆ ਉਹ ਆ ਸਕਦੀ ਆ। ਪਰ ਐਂ ਆ ਤੁਹਾਨੂੰ ਕਿਸੇ ਲਾਈਨ ਦੇ ਵਿੱਚ ਖੜ੍ਹਨਾ ਨਹੀਂ ਪੈਣਾ। ਵਟ ਯੂ ਹੈਵ ਟੂ ਡੂ ਇਜ਼ ਯੂ ਹੈਵ ਟੂ ਜਸਟ ਈਮੇਲ ਦੈਮ। ਠੀਕ ਹੈ, ਦੈਟਸ ਯੂਰ ਜੋਬ, ਦੈਟਸ ਡਨ। ਹੁਣ ਆਉਂਦਾ ਹੈਗਾ ਥਰਡ ਤਰੀਕਾ ਜਿਹੜਾ ਕਿ ਮੈਂ ਅਪਣਾਇਆ ਸੀਗਾ। ਉਹਦੇ ਵਿੱਚ ਕੀ ਕਰਨਾ, ਤੁਸੀਂ ਸਰਵਿਸ ਕੈਨੇਡਾ ਦੀ ਵੈਬਸਾਈਟ ਦੇ ਉੱਪਰ ਜਾਣਾ, ਜਿਹਦਾ ਵੈਸੇ ਲਿੰਕ ਨੀਚੇ ਦਿੱਤਾ ਹੋਇਆ ਹੈਗਾ। ਤਾਂ ਉਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਫਿਰ ਇੱਕ ਵੈਬ ਫਾਰਮ ਹੋਣਾ, ਉਸ ਵੈਬ ਫਾਰਮ ਨੂੰ ਤੁਸੀਂ ਭਰ ਦੇਣਾ। ਠੀਕ ਹੈ, ਵਿਦਿਨ 48 ਆਵਰਸ ਤੁਹਾਨੂੰ ਕਾਲ ਆਏਗੀ। ਠੀਕ ਹੈ, ਕੈਨੇਡੀਅਨ ਨੰਬਰ 'ਤੇ। ਸੋ ਕੈਨੇਡੀਅਨ ਨੰਬਰ ਤੁਹਾਡਾ ਹੋਏਗਾ। ਠੀਕ ਹੈ, ਤਾਂ ਉਹਦੇ ਉੱਪਰ ਉਹ ਤੁਹਾਨੂੰ ਕਹਿਣਗੇ ਵੀ ਹਾਂਜੀ ਇਸ ਤਰੀਕ ਨੂੰ ਇਸ ਸਰਵਿਸ ਸੈਂਟਰ ਦੇ ਉੱਪਰ ਇੱਕ ਅਪਾਇੰਟਮੈਂਟ ਅਵੇਲੇਬਲ ਆ, ਅਤੇ ਉਹ ਅਪਾਇੰਟਮੈਂਟ ਤੁਸੀਂ ਕੀ ਚੂਜ਼ ਕਰਨਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ। ਸੋ ਉਹ ਚੀਜ਼ ਦਾ ਹੋ ਸਕਦਾ ਹੈਗਾ। ਸੋ ਇਫ ਯੂ ਵਾਂਟ ਯੂ ਕੈਨ ਚੂਜ਼ ਦਾ ਥਰਡ ਆਪਸ਼ਨ ਵਿਚ ਆਈ ਚੂਜ਼। ਹੁਣ ਦਿੱਕਤ ਕੀ ਆ ਵੀ ਕਈ ਵਾਰੀ ਅਪਾਇੰਟਮੈਂਟ ਤੁਹਾਨੂੰ ਕਾਫੀ ਲੇਟ ਮਿਲਦੀ ਹੈਗੀ ਆ, ਹੈ ਨਾ। ਜਿਵੇਂ ਮੈਂ ਲਾਈਕ ਸ਼ਾਇਦ 21 22 ਨੂੰ ਮੈਂ ਅਪਲਾਈ ਕੀਤਾ ਸੀਗਾ ਤਾਂ ਸੈਪਟੈਂਬਰ ਨੂੰ, ਐਂਡ ਉਸ ਤੋਂ ਬਾਅਦ ਮੈਨੂੰ ਫਿਰ 3 ਦਿਨ ਪਹਿਲਾਂ ਦੀ ਅਪਾਇੰਟਮੈਂਟ ਮਿਲੀ। ਅੱਜ ਹੋ ਗਿਆ 16 ਯਾਨੀ 13 ਨੂੰ ਮੈਨੂੰ SIN ਨੰਬਰ ਮਿਲਿਆ। ਸੋ ਉਹਨਾਂ ਟਾਈਮ ਮੈਂ ਕੀ ਕਰਨਾ, ਹੁਣ ਜਾਂ ਤਾਂ ਤੁਸੀਂ ਫਿਰ ਵੀ ਕੋਈ ਜੋਬ ਲੱਭ ਸਕਦੇ ਹੋ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਵੀ ਇਮੀਡੀਏਟਲੀ ਤੁਹਾਡੇ ਕੋਲ SIN ਨੰਬਰ ਹੋਵੇ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿਸ ਦਿਨ ਮੇਰਾ ਪੇਚੈਕ ਬਣੇਗਾ ਨਾ, ਤਾਂ ਉਸ ਦਿਨ ਮੈਂ ਆਪਦਾ ਜਿਹੜਾ SIN ਨੰਬਰ ਆ ਉਹ ਅਪਡੇਟ ਕਰ ਦਾਂਗਾ। ਠੀਕ ਹੈ, ਤਾਂ ਉਹ ਆਪਸ਼ਨ ਜਿਹੜਾ ਹੈਗਾ ਉਹ ਤੁਹਾਡੇ ਲਈ ਅਵੇਲੇਬਲ ਹੋ ਸਕਦਾ ਹੈਗਾ। ਸੋ ਵਟ ਯੂ ਹੈਵ ਟੂ ਡੂ ਇਜ਼ ਯੂ ਹੈਵ ਟੂ ਜਸਟ ਵੇਟ ਫॉर ਦੈਟ ਪੀਰੀਅਡ। ਤੁਸੀਂ ਜੋਬਸ ਲਈ ਅਪਲਾਈ ਕਰ ਸਕਦੇ ਹੋ। ਜਦੋਂ ਤੁਹਾਨੂੰ ਜੋਬ ਹਾਇਰਿੰਗ ਹੋ ਜਾਏਗੀ ਉਦੋਂ ਕਹਿ ਦੇਣਾ ਵੀ ਮੇਰਾ ਇਸ ਦਿਨ ਦੀ ਅਪਾਇੰਟਮੈਂਟ ਐਂਡ ਦੈਨ ਯੂ ਕੈਨ ਚੂਜ਼ ਇਟ। ਸੋ ਹੁਣ ਮੈਂ ਰੂਮ ਦੇ ਵਿੱਚ ਆ ਚੁੱਕਿਆ, ਅਤੇ ਹੁਣ ਬਾਕੀ ਦੀ ਮੈਂ ਤੁਹਾਨੂੰ ਪ੍ਰੋਸੈਸ ਦੱਸਦਾ ਵੀ ਜਦੋਂ ਵੀ ਤੁਸੀਂ ਅੰਦਰ ਜਾਂਦੇ ਹੋ ਤਾਂ ਕੀ ਹੁੰਦਾ। ਤਾਂ ਹੁਣ ਜਿਵੇਂ ਲਾਈਕ ਕੋਵਿਡ ਚੱਲ ਰਿਹਾ ਹੈਗਾ, ਹੈ ਨਾ, ਤਾਂ ਫਿਰ ਉਹਨਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤੁਹਾਡੇ ਤੋਂ ਕੁਛ ਇੱਕ ਕੁਐਸਚਨਸ ਪੁੱਛਣੇ ਆ ਕਿ ਤੁਹਾਨੂੰ ਕੋਈ ਖਾਂਸੀ ਜਾਂ ਕੋਈ ਬੁਖਾਰ ਜਾਂ ਕੋਈ ਜ਼ੁਕਾਮ ਵਾਲੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈਗੀ, ਜਾਂ ਤੁਸੀਂ ਕਿਸੇ ਇਹੋ ਜਿਹੇ ਪਰਸਨ ਦੇ ਨਾਲ ਲਾਈਕ ਤੁਸੀਂ ਰੁਕੇ ਹੋ ਜਿਹਨੂੰ ਕੋਵਿਡ ਹੋਇਆ ਹੋਵੇ ਜਾਂ ਇਹੋ ਜਿਹੇ ਸਿੰਪਟਮਸ ਹੋਣ। ਤਾਂ ਉਹ ਸਿੰਪਲੀ ਹੈਗਾ ਤੁਸੀਂ ਕਹਿ ਦੇਣਾ ਕਿ ਨਹੀਂ ਹੋਇਆ। ਜੇਕਰ ਹੋਇਆ ਤਾਂ ਫਿਰ ਤੁਸੀਂ ਯੈਸ ਕਹਿ ਦੇਣਾ, ਅਦਰਵਾਈਜ਼ ਨੋ। ਠੀਕ ਹੈ, ਅਤੇ ਫਿਰ ਤੁਸੀਂ ਅੰਦਰ ਜਾਓਗੇ ਤਾਂ ਫਿਰ ਇਹ ਤੁਹਾਨੂੰ ਵੈਲਕਮ ਡੈਸਕ ਦੇ ਉੱਪਰ ਤੁਹਾਡਾ ਜਿਹੜਾ ਤੁਹਾਨੂੰ ਕਹਿ ਦੇਣਗੇ ਕਿ ਹਾਂਜੀ ਤਾਂ ਅਸੀਂ ਆਪਦਾ ਪਾਸਪੋਰਟ ਦਿਖਾਓ। ਠੀਕ ਹੈ, ਅਤੇ ਹੋਰ ਕੋਈ ਡਾਕੂਮੈਂਟ ਰੈਲੇਵੈਂਟ ਜੇਕਰ ਉਹਨਾਂ ਨੇ ਪੁੱਛਿਆ ਵੀ, ਅਤੇ ਉਹਨਾਂ ਨੇ ਫਿਰ ਕੀ ਹੈ ਤੁਹਾਡੀ ਅਪਾਇੰਟਮੈਂਟ ਨੂੰ ਦੇਖ ਕੇ ਨਾ, ਜਿਵੇਂ ਮੇਰੇ ਕੇਸ ਤਾਂ ਇਹੀ ਹੋਇਆ ਸੀ ਵੀ ਅਪਾਇੰਟਮੈਂਟ ਦੇਖ ਕੇ ਅਤੇ ਮੈਨੂੰ ਕਹਿ ਤਾ ਸੀਗਾ ਵੀ ਤੁਸੀਂ ਵੇਟ ਕਰੋ। ਅਤੇ ਵੇਟ ਵੀ ਕਾਹਦਾ ਜੋ ਹਜੇ ਬੋਲਦੀ ਪਈ ਸੀ, ਇਹਨਾਂ ਨੂੰ ਇੱਕ ਹੋਰ ਡੈਸਕ ਜਿਹੜਾ ਸੀ ਉਹ ਖਾਲੀ ਹੋ ਗਿਆ। ਸੋ ਮੈਨੂੰ ਕਹਿੰਦੇ ਤੁਸੀਂ 3 ਨੰਬਰ ਦੇ ਉੱਪਰ ਚਲੇ ਜਾਓ। ਸੋ ਆਈ ਵੈਂਟ ਦੇਅਰ, ਅਤੇ ਉੱਥੇ ਉਹਨਾਂ ਨੇ ਬਸ ਮੇਰੇ ਉਹ 3 ਡਾਕੂਮੈਂਟ ਲਏ ਜਿਹੜੇ ਸੀਗੇ ਸਟੱਡੀ ਪਰਮਿਟ, ਪਾਸਪੋਰਟ ਐਂਡ ਇੱਕ ਰੈਜ਼ੀਡੈਂਸ ਪ੍ਰੂਫ। ਠੀਕ ਹੈ, ਉਹ ਡਿਜੀਟਲ ਵੀ ਚੱਲ ਜਾਏਗਾ, ਕੋਈ ਦਿੱਕਤ ਨਹੀਂ ਹੈ, ਬਟ ਫਿਰ ਵੀ ਰੈਕਮੈਂਡਡ ਇਹੀ ਹੈ ਕਿ ਤੁਸੀਂ ਉਹ ਪ੍ਰਿੰਟਡ ਫਾਰਮ ਦੇ ਵਿੱਚ ਲੈ ਕੇ ਜਾਓ, ਸਭ ਤੋਂ ਬੈਸਟ ਆ। ਉਹਨਾਂ ਨੇ ਵੈਸੇ ਨੋਟ ਹੀ ਕਰਨਾ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਐਂਡ ਉਸ ਤੋਂ ਬਾਅਦ ਫਿਰ ਜਿਹੜੀ ਮੇਨ ਉਹਨਾਂ ਨੇ ਤੁਹਾਨੂੰ ਕੁਐਸਚਨ ਦੱਸ ਦੇਣੇ ਹੈਗੇ ਆ। ਜੇਕਰ ਤੁਸੀਂ ਫਿਜ਼ੀਕਲ ਅਪਾਇੰਟਮੈਂਟ ਲੈਂਦੇ ਹੋ ਜਾਂ ਫਿਰ ਤੁਸੀਂ ਲਾਈਨ ਦੇ ਵਿੱਚ ਲੱਗਦੇ ਹੋ, ਤਾਂ ਉਹਦੇ ਵਿੱਚ
ਉਹਨਾਂ ਨੇ ਇਹੀ ਕੁਐਸਚਨ ਪੁੱਛਣੇ ਆ ਵੀ ਤੁਸੀਂ ਤੁਹਾਡੇ ਬਾਰੇ ਕੋਈ ਸਿੰਪਲ ਕੁਐਸਚਨ ਹੀ ਪੁੱਛਦੇ ਆ, ਠੀਕ ਹੈ। ਇੰਨੀ ਜ਼ਿਆਦਾ ਇੰਟਰੋਗੇਸ਼ਨ ਵਾਲੀ ਕੋਈ ਗੱਲ ਨਹੀਂ ਹੁੰਦੀ। ਐਂਡ ਉਸ ਤੋਂ ਬਾਅਦ ਇੱਕ ਸਿਕਿਉਰਿਟੀ ਕੁਐਸਚਨਸ ਜ਼ਰੂਰ ਆਉਣਗੇ, ਠੀਕ ਹੈ। ਵੀ ਇਸ ਤਰ੍ਹਾਂ ਕਰਕੇ ਵੀ ਤੁਹਾਡੇ ਫਾਦਰ ਦਾ ਸਰਨੇਮ ਕੀ ਆ, ਤੁਹਾਡੇ ਮਦਰ ਦਾ ਮੈਰਿਜ ਤੋਂ ਪਹਿਲਾਂ ਦਾ ਸਰਨੇਮ ਕੀ ਸੀਗਾ, ਠੀਕ ਹੈ। ਉਹ ਤੁਸੀਂ ਦੱਸ ਦੇਣੇ ਆ। ਉਹ ਇਸ ਪਰਪਸ ਦੇ ਲਈ ਹੁੰਦਾ ਹੈਗਾ ਕਿ ਬਾਈ ਚਾਂਸ ਕੱਲ੍ਹ ਨੂੰ ਕੋਈ ਤੁਹਾਨੂੰ ਫੋਨ ਕਰਦਾ ਹੈਗਾ ਇਹ ਕਹਿ ਕੇ ਵੀ ਸਰਵਿਸ ਕੈਨੇਡਾ ਤੋਂ ਅਸੀਂ ਬੋਲ ਰਹੇ ਹਾਂ ਅਤੇ ਤੁਹਾਡਾ ਜਿਹੜਾ ਸਿਨ ਨੰਬਰ ਆ ਉਹ ਇਸ ਤਰ੍ਹਾਂ ਹੋ ਗਿਆ, ਆਹ ਹੋ ਗਿਆ ਉਹਦੇ ਨਾਲ, ਹੈ ਨਾ। ਤਾਂ ਸਿਕਿਉਰਿਟੀ ਕੁਐਸਚਨਸ ਜਿਹੜੇ ਹੁੰਦੇ ਆ ਨਾ ਉਹ ਉਸ ਟਾਈਮ ਦੇ ਉੱਪਰ ਕੰਮ ਆਉਣਗੇ, ਠੀਕ ਹੈ। ਅਤੇ ਉਹਦੇ ਫਿਰ ਜਿਹੜੇ ਆਨਸਰਸ ਹੈਗੇ ਉਹ ਉਹਦੇ ਨਾਲ ਹੀ, ਪਹਿਲੀ ਗੱਲ ਤਾਂ ਸਰਵਿਸ ਕੈਨੇਡਾ ਤਾਂ ਤੁਹਾਨੂੰ ਫੋਨ ਕਰਦੀ ਨਹੀਂ, ਠੀਕ ਹੈ। ਜਦੋਂ ਵੀ ਉਹ ਕੋਈ ਵੀ ਅਫੀਸ਼ੀਅਲ ਜੇਕਰ ਤੁਹਾਨੂੰ ਕੰਟੈਕਟ ਕਰੇਗਾ ਨਾ ਕੈਨੇਡੀਅਨ ਗਵਰਨਮੈਂਟ ਦਾ, ਉਹਨਾਂ ਨੇ ਤੁਹਾਨੂੰ ਈਮੇਲ ਕਰਨੀ ਆ। ਸੋ ਮੇਕ ਸ਼ੋਰ ਕਿ ਤੁਹਾਡੀ ਈਮੇਲ ਐਕਸੈਸਿਬਲ ਹੋਵੇ, ਠੀਕ ਹੈ। ਕੋਈ ਵੀ ਦਿੱਕਤ ਆਏਗੀ ਤਾਂ ਉਹਨਾਂ ਨੇ ਤੁਹਾਨੂੰ ਈਮੇਲ ਹੀ ਕਰਨੀ ਆ, ਉਹ ਤੁਹਾਨੂੰ ਕਦੇ ਫੋਨ ਨਹੀਂ ਕਰਦੇ। ਬਹੁਤ ਰੇਅਰ ਚਾਂਸ ਦੇ ਵਿੱਚ ਤੁਹਾਨੂੰ ਫੋਨ ਕਰਨਗੇ ਅਤੇ ਉਦੋਂ ਸਿਕਿਉਰਿਟੀ ਕੁਐਸਚਨਸ ਕੰਮ ਆਉਣਗੇ। ਬਸ ਉਸ ਤੋਂ ਬਾਅਦ ਤੁਸੀਂ ਇੱਕ ਦੋ ਉਹਨਾਂ ਨੇ ਕੁਐਸਚਨ ਪੁੱਛਣੇ ਆ, ਕੁਛ ਚੀਜ਼ਾਂ ਉਹਨਾਂ ਨੇ ਰਿਪੀਟ ਕਰ ਦੇਣੀਆਂ, ਜਿਵੇਂ ਸਿਕਿਉਰਿਟੀ ਕੁਐਸਚਨ ਦੇ ਆਨਸਰ ਰਿਪੀਟ ਕਰ ਦੇਣੇ। ਐਂਡ ਦੈਨ ਉਹ ਉਹਨਾਂ ਨੇ ਤੁਹਾਨੂੰ ਕਹਿ ਦੇਣਾ ਵੀ ਹਾਂਜੀ ਆਹ ਲਓ ਤੁਹਾਡਾ ਸਟੱਡੀ ਪਰਮਿਟ, ਪਾਸਪੋਰਟ ਅਤੇ ਜਿਹੜਾ ਵੀ ਕੋਈ ਹੋਰ ਡਾਕੂਮੈਂਟ ਤੁਸੀਂ ਦਿੱਤਾ ਹੋਏਗਾ ਐਜ਼ ਅ ਰੈਜ਼ੀਡੈਂਸ ਪ੍ਰੂਫ, ਉਹ ਵਾਪਸ ਕਰ ਦੇਣੇ ਆ। ਅਤੇ ਸਿਨ ਨੰਬਰ ਤੁਹਾਨੂੰ ਇੱਕ ਪ੍ਰਿੰਟਡ ਫਾਰਮ ਦੇ ਵਿੱਚ ਦੇ ਦੇਣਾ, ਅਤੇ ਇਹ ਵੀ ਕਹਿ ਦੇਣਾ ਵੀ ਇਹ ਹਰ ਇੱਕ ਨੂੰ ਨਹੀਂ ਦੇਣਾ, ਕਿਸੇ ਨੂੰ ਵੀ ਜਿਹੜਾ ਤੁਹਾਡਾ ਇੰਪਲੋਇਰ ਆ, ਤੁਹਾਡਾ ਬੈਂਕ ਆ, ਉਹਨੂੰ ਦੇਣਾ, ਠੀਕ ਹੈ। ਅਤੇ ਬੈਂਕ ਨੂੰ ਜਦੋਂ ਤੁਸੀਂ ਦਿਓਗੇ ਇਹ ਨੰਬਰ ਸਿਨ ਨੰਬਰ, ਉਸ ਤੋਂ ਬਾਅਦ ਹੀ ਤੁਹਾਡਾ ਕ੍ਰੈਡਿਟ ਕਾਰਡ ਅਪਲਾਈ ਹੋਏਗਾ, ਉਨਾ ਚਿਰ ਨਹੀਂ ਹੋ ਸਕਦਾ, ਠੀਕ ਹੈ। ਵਿਦਾਊਟ ਸਿਨ ਨੰਬਰ ਤੁਹਾਨੂੰ ਜੋਬ ਮਿਲ ਸਕਦੀ ਹੈ, ਠੀਕ ਹੈ, ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਤੇ ਬਟ ਆਏ ਹੈ ਵੀ ਜਦੋਂ ਤੱਕ ਤੁਹਾਡਾ ਸਿਨ ਨੰਬਰ ਨਹੀਂ ਨਾ, ਉਦੋਂ ਤੁਹਾਡੇ ਸਿਨ ਦੇ ਉੱਪਰ ਫਿਰ ਤੁਹਾਡਾ ਪੇ ਚੈੱਕ ਨਹੀਂ ਬਣਨਾ। ਸੋ ਮੇਕ ਸ਼ੋਰ ਇੰਨਾ ਜ਼ਿਆਦਾ ਟਾਈਮ ਨਾ ਲੱਗੇ, ਓਕੇ। ਸੋ ਪ੍ਰੋਸੈਸ ਮੈਂ ਤੁਹਾਨੂੰ ਸਾਰਾ ਤਕਰੀਬਨ ਦੱਸਦਾ ਹੈਗਾ। ਕੋਈ ਹੋਰ ਕੁਐਸਚਨ ਹੋਇਆ ਤਾਂ ਪਲੀਜ਼ ਕਮੈਂਟ ਕਰ ਦਿਓ। ਐਂਡ ਆਈ ਐਮ ਸੌਰੀ ਫॉर ਵਿੰਡ ਨੋਇਸ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵਿੰਡ ਇੰਨੀ ਜ਼ਿਆਦਾ ਹੈਗੀ ਆ। ਸੋ ਕੋਈ ਵੀ ਹੋਰ ਕੁਐਸਚਨ ਹੋਵੇ ਪਲੀਜ਼ ਕਮੈਂਟ ਲਓ, ਠੀਕ ਹੈ। ਸੋ ਜਿੰਨੇ ਵੀ ਲਿੰਕਸ ਹੈਗੇ ਆ ਰਿਲੇਟਡ ਐਸੇ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੇਖ ਸਕਦੇ ਹੋ। ਦੈਟਸ ਆਲ ਫॉर ਰਾਈਟ ਨਾਓ, ਥੈਂਕ ਯੂ।